कि थोड़ा भी अजे तक जाति प्रमाण पत्र नहीं बनया है, कास्ट सर्टिफिकेट नहीं बनया है, तो दोस्तों तुसी बनवा अगर तुसी बनवाना चाहते हो तो तुसी सही वीडियो ते क्लिक किया है। दोस्तों आज की वीडियो के अंदर मैं तुम्हें दसूंगा कि तुसी अपना जाति प्रमाण पत्र कास्ट सर्टिफिकेट किवें बना सकते हो। दोस्तों पूरा प्रोसैस दसाया जाएगा इस वीडियो के अंदर, और थोनू फीमेल और मेल कैंडीडेट का अलग अलग सर्टिफिकेट बनता है, फीमेल मैरिड कैंडीडेट का किवें बनेगा और जो कि अनमैरिड कैंडीडेट ने उन्हों का किवें बनेगा, पूरा प्रोसैस दसूंगा की डॉक्यूमेंट इसके अंदर चाहिए होंगे ने और किवें किवें इसका सारा प्रोसैस होंगे है। तो दोस्तों मैं थोड़ा तो वीडियो शुरू कर दें। दोस्तों सत श्री अकाल, दोस्तों मैं थोड़ा अपना दोस्त जसपाल दिनोदिया थोड़े अपने यूट्यूब चैनल ऑफिशियल जसपाल दिनोदिया के अंदर थोड़ा हार्दिक स्वागत करता हाँ। दोस्तों यहोजिया जरूरी नोटिफिकेशन मैं थोड़े सारे लिया रहना हाँ, तो इस करके तुसी मेरा यूट्यूब चैनल सबसक्राइब कर सकते हो और बैल आइकन दबा के नोटिफिकेशन से क्लिक करना मत जरूर ना भूलियो, क्योंकि अगली जो भी वीडियो मैं अपलोड करा तो उसका नोटिफिकेशन सीधा थोड़े कोल पहुँचे। तो दोस्तों असं गल कर लेने कास्ट सर्टिफिकेट की। तो दोस्तों जो कास्ट सर्टिफिकेट होता है जाति प्रमाण पत्र होता है जो कि किसी भी जाति संबंध करते हो उसका एक सबूत वजो वरत्या जाने वाला एक सर्टिफिकेट होता है। तो दोस्तों इस सर्टिफिकेट की जरूरत आपां क्यों पैंदी है, इसकी जरूरत जो भी आप कोई गोरमेंट जॉब अपलाई करते हैं जो कोई भी गोरमेंट स्कीम के अंदर आप रजिस्टर करवाने हाँ तो उत्थे आपां एक डॉक्यूमेंट वजो डॉक्यूमेंट सबूत वजो आपां इसकी जरूरत पैंदी है। तो दोस्तों इसके अंदर आपां की एलिजिबिलिटी होंगी है पूरी थोड़ा प्रोसैस दसदा। तो दोस्तों इसके अंदर असी सानू अपने डॉक्यूमेंट की चाहिए होंगे ने, यह फॉर्म कितों मिलेगा, तो दोस्तों ये फॉर्म है जो कि थोड़ा कोई भी नियर नैट कैफे तो या सुविधा सेंटर तो मिल सकता है, अदरवाइज तुम आप भी नैट तो डाउनलोड कर सकते हो। दोस्तों मैं थोड़ा थोड़ी जी लास्ट में इस दसूँगा कि तुम इस फ्री के अंदर किवें डाउनलोड कर सकते हो नैट तो। तो दोस्तों अगे आप गल कर लेंगे कि इसके अंदर डॉक्यूमेंट की एलिजिबिलिटी होंगी है। तो दोस्तों आपां कोई भी पंजाब के अंदर तुसी कोई भी किसी भी तरीके के गोरमेंट सर्टिफिकेट बनवाने के लिए थोड़ा सिर्फ तीन डॉक्यूमेंट की ही जरूरत पैंदी है। इसके अंदर तुसी अपने तीन डॉक्यूमेंट कोई भी तीन डॉक्यूमेंट लगा सकते हो, पहला थोड़ा आधार कार्ड यूज होंदा है, दूसरा थोड़ा वोटर कार्ड या पैन कार्ड के वजो कोई भी डॉक्यूमेंट एक तुसी यूज कर सकते हो, एड्रेस प्रूफ के वजो तुसी अपना वोटर कार्ड सॉरी बैंक अकाउंट राशन कार्ड या कोई और थोड़ा जिम्मे पासपोर्ट है वो भी यूज कर सकते हो। इस दिन अंदर दोस्तों थोड़ा चार तो ही पांच फोटो की जरूरत पेगी, उस तो बाद तुसी जिस पर्सन का घरों एक दा जा बनया हुआ है तो थोड़ा बहुत ज़्यादा बेनीफिट होएगा, थोड़ा आसानी नाल बन जाएगा, नहीं तो अदरवेज थोड़ा एक घोषणा पत्र लगाना पेगा इस अटैच करना पेगा। तो दोस्तों उसके अंदर घोषणा पत्र के अंदर थोनों किसी भी थोड़े जो कि जानकार ने जो कि थोनों जानते हैं उस चार कैंडीडेट के थोनों आधार कार्ड और उन्होंने मोबाइल नंबर से उन्होंने सैन करवाने पैणगे। दोस्तों उस तो बाद की प्रोसैस करना है, सब तो पहला फाइल तैयार कर लेनी है, इसके अंदर थोड़े डॉक्यूमेंट्स लग जाएंगे। अगर कैंडीडेट 18 साल तो घट है तो उसके पिता का घोषणा पत्र और एक उसके पिता अप्लाई करेगा, उसकी फोटो पिता के नाल फोटो लगे पिता के नाम तो फाइल तैयार होएगी। दोस्तों जिमें कि अपने हिंदू पंजाब का कानून हैगा है जो भी 18 साल तो कैंडीडेट कट हों तो उसके पिता उसका बारिश मतलब कि घोषणा उसके पिता करते हैं। तो दोस्तों अगला प्रोसैस थोड़ा की होएगा, किसी भी तुम नैट कैफे या सुविधा सेंटर तो यह फाइल तैयार करवा सकते हो, अदरवाइज तुम आप ही ये फाइल तैयार कर सकते हो। दोस्तों उस तो बाद की करना है अपने सरपंच तो कोई भी थोड़ा जो सरपंच है उस तो तुसी साइन करवा लेने हैं, पहला तो तुसी आप उसके जो तुम्हें जरूरी साइन होंगे तुसी आप उसके अंदर कर लेने हैं, उसके अंदर जिते जिते जरूरी साइन होंगे उसे तुसी अपने साइन करवाओगे, उस तो बाद तुसी की करना है अपने सरपंच के साइन करवा लेने हैं, उस तो बाद तुसी पटवारी के साइन करवानी है। पटवारी की करेगा थोनू थोड़ी जो कि है आमदनी का सबूत देगा, आमदनी थोड़ी जो जमीन की है जिन्नी भी थोड़े हिस्से जमीन आ रही है वो थोड़े लिखित करेगा, अगर वे थोड़ी जमीन नहीं है तो भी थोनू पटवारी की रिपोर्ट करवाना जरूरी है, उथे नील लिख देगा। उस तो बाद तुसी की करना है दोस्तों, उस तो बाद तुसी सेवा केंद्र की अपॉइंटमेंट बुक करनी है ऑनलाइन, जब तुसी सेवा केंद्र पर जाके तुसी टोकन ले सकते हो, उस तो बाद तुसी उथे फाइल जमा कर देनी है। दोस्तों अदरवाइज हुण आपां गल कर लेने ये तो हो गया कि नॉर्मली कैंडीडेट इसनू अप्लाई कर सकता है इस तरीके, अगर फीमेल कैंडीडेट जो कि मैरिड कैंडीडेट ने फीमेल
उन्होंने अप्लाई करना है तो उसका की जरिया होएगा ये मैं थोड़ा गल दस देना जी। जो कि फीमेल कैंडीडेट होंगे ने उन्होंने हमेशा ही पेक्या जाति ही प्रमाण पत्र ही यूज हों है हमेशा कि जा पंजाब के अंदर ये रूल है पंजाब स्टेट का ये रूल है कि जो भी फीमेल कैंडीडेट पहली गल तो ये आल इंडिया का ही रूल है अदर स्टेट का मैं इन्नी नॉलेज नहीं लेकिन सारे हिंदुस्तान के अंदर ही ये रूल चलाया जाता है कि जो भी फीमेल कैंडीडेट होंगे ने उन्हों का पेक्या ही जो उस पेक्या की जो भी जात सी उस दे नाल जो भी जात नाल संबंध रखते हैं उन्हों का ही जाति प्रमाण पत्र बनता है। दोस्तों घर के अंदरों किसी भी लेडीज़ का बनाने के लिए उन्होंने पेक्या थ्रू कोई भी एक तक घोषणा पत्र लगेगा जा जो कि सरपंच द्वारा जो लगा सकते हो अगर उन्होंने कैंडीडेट दे अगर उन्होंने किसी का जाति प्रमाण पत्र नहीं बनया है अगर उन्होंने किसी भी घर का जो भरा का या फादर का कि भी अगर उन्होंने बनया होया है तो वह आराम ला सकते हो। उस तो बाद दोस्तों की करना है जो कि उसनों तुसी उवें फाइल तैयार करवानी है जो प्रोसैस मैं थोनों अगे दस्या है। तो दोस्तों हुण मैं थोनों सीधा ही अपनी कंप्यूटर ते लै चलदा और थोनों मैं दसदा हाँ कि इसनों तुसी जो कि फॉर्म नूं किवें फ्री च डाउनलोड कर सकते हो उसकी कुछ एक नॉलेज उसनों किवें फिल करना है इस बारे भी आपां थोड़ा जिहा नॉलेज लै लैणे आ। तो दोस्तों चलते हैं दोस्तों ਤਾਂ ਤੁਸੀਂ ਕੀ ਕਰਨਾ ਹੈ ਜਾਤੀ ਪ੍ਰਮਾਣ ਪੱਤਰ ਦਾ ਜੋ ਕਾਸਟ ਸਰਟੀਫਿਕੇਟ ਦਾ ਫਾਰਮ ਡਾਊਨਲੋਡ ਕਰਨ ਦੇ ਲਈ ਤੁਸੀਂ ਆਪਣੇ ਪੀਸੀ ਜਾਂ ਮੋਬਾਈਲ ਦੇ ਅੰਦਰ ਵੀ ਗੂਗਲ ਕਰੋਮ ਓਪਨ ਕਰਨਾ ਹੈ ਕਿਸੇ ਵੀ ਜੋ ਵੀ ਬਰਾਊਜ਼ਰ ਤੁਸੀਂ ਯੂਜ਼ ਕਰਦੇ ਹੋ ਉਹ ਓਪਨ ਕਰ ਸਕਦੇ ਹੋ। ਜੇ ਮੈਂ ਕਰੋਮ ਬਰਾਊਜ਼ਰ ਯੂਜ਼ ਕਰਦਾ ਹਾਂ ਤਾਂ ਮੈਂ ਇਸ ਕਰੋਮ ਬਰਾਊਜ਼ਰ 'ਤੇ ਡਬਲ ਕਲਿੱਕ ਕਰੂੰਗਾ ਅਤੇ ਕਰੋਮ ਬਰਾਊਜ਼ਰ ਇਹ ਓਪਨ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਗੂਗਲ ਇੱਥੇ ਟਾਈਪ ਕਰਨਾ ਹੈ ਗੂਗਲ ਜਿਵੇਂ ਹੀ ਤੁਸੀਂ ਗੂਗਲ ਟਾਈਪ ਕਰੋਗੇ ਇਸ ਦੇ ਅੰਦਰ ਤੁਹਾਨੂੰ ਪਹਿਲੀ ਆਪਸ਼ਨ ਆਏਗੀ ਗੂਗਲ ਦੀ ਉਸ ਨੂੰ ਗੂਗਲ 'ਤੇ ਤੁਸੀਂ ਚਲਾ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇਸ ਦੇ ਅੰਦਰ ਲਿਖਣਾ ਹੈ ਪੰਜਾਬ ਈ ਫੋਰਮ ਜਿਵੇਂ ਹੀ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਜੋ ਕਿ ਫੋਰਮ ਦੀ ਸਭ ਤੋਂ ਪਹਿਲਾਂ ਜੋ ਆਪਸ਼ਨ ਆਏਗੀ ਉਸ 'ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਜਿਵੇਂ ਹੀ ਤੁਸੀਂ ਇਸ ਦੇ ਅੰਦਰ ਕਲਿੱਕ ਕਰੋਗੇ ਜਿਵੇਂ ਦੋਸਤੋ ਤੁਸੀਂ ਇਸ 'ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਜੋ ਕਿ ਹੈ ਵੈਬਸਾਈਟ ਓਪਨ ਹੋ ਜਾਏਗੀ। ਦੋਸਤੋ ਕਿ ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਕਿ ਇਹ ਜੋ ਫੋਰਮਸ ਨੇ ਇਹ ਸਾਰੇ ਫੋਰਮ ਤੁਸੀਂ ਗੌਰਮੈਂਟ ਫੋਰਮ ਹੁੰਦੇ ਨੇ ਜੋ ਕਿ ਤੁਸੀਂ ਸੁਵਿਧਾ ਸੈਂਟਰ ਤੋਂ ਵੀ ਤੁਸੀਂ ਸੁਵਿਧਾ ਸੈਂਟਰ ਤੋਂ ਲੈ ਕੇ ਆਉਂਦੇ ਹੋ ਉਹ ਇਸ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਦੋਸਤੋ ਇਹ ਡਿਸਕ੍ਰਿਪਸ਼ਨ ਦੇ ਥੱਲੇ ਮੈਂ ਲਿੰਕ ਦੇ ਦੂੰਗਾ ਉੱਥੋਂ ਵੀ ਤੁਸੀਂ ਜਾ ਕੇ ਇਸ ਲਿੰਕ 'ਤੇ ਸਿੱਧਾ ਓਪਨ ਕਰ ਸਕਦੇ ਹੋ। ਦੋਸਤੋ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜੋ ਕਿ ਆਪਾਂ ਜਾਤੀ ਪ੍ਰਮਾਣ ਪੱਤਰ ਡਾਊਨਲੋਡ ਕਰਨਾ ਹੈ ਉਹਦੇ ਅੰਦਰ ਜਿਵੇਂ ਆਪਾਂ ਥੱਲੇ ਜਾਵਾਂਗੇ ਆਪਾਂ ਨੂੰ ਇਹ ਆਪਸ਼ਨ ਮਿਲ ਜਾਏਗੀ ਇੱਥੇ। ਇਹ ਦੇਖੋ ਦੋਸਤੋ ਆਪਾਂ ਨੂੰ ਇਹ ਆਪਸ਼ਨ ਮਿਲ ਚੁੱਕੀ ਹੈ ਕਾਸਟ ਸਰਟੀਫਿਕੇਟ BC ਔਰ OBC ਦੀ ਔਰ AC ਕਾਸਟ ਦੀ ਜਿਹੜੀ ਵੀ ਕਾਸਟ ਨਾਲ ਤੁਸੀਂ ਸੰਬੰਧ ਰੱਖਦੇ ਹੋ ਉਸ ਕਾਸਟ ਦੀ ਦੇ ਅੰਦਰ ਤੁਸੀਂ ਕਲਿੱਕ ਕਰ ਦੇਣਾ ਹੈ ਜਿਵੇਂ ਕਿ ਮੈਂ OBC ਕਾਸਟ ਕਲਿੱਕ ਕਰਦਾ ਹਾਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਇਹ ਥੋੜ੍ਹਾ ਜਿਹਾ ਪ੍ਰੋਸੈਸਿੰਗ ਲਏਗਾ ਉਸ ਤੋਂ ਬਾਅਦ ਉਹ ਤੁਹਾਡੇ ਸਾਹਮਣੇ ਓਪਨ ਹੋ ਜਾਏਗਾ। ਉਸ ਤੋਂ ਕੁਛ ਨੈੱਟ ਦੀ ਪ੍ਰੋਬਲਮ ਕਾਰਨ ਅਦਰਵਾਈਜ਼ ਇਹ ਬਹੁਤ ਆਸਾਨੀ ਨਾਲ ਓਪਨ ਹੋ ਜਾਂਦੀ ਹੈ। ਜਿਵੇਂ ਤੁਸੀਂ ਕਲਿੱਕ ਕਰੋਗੇ ਇਹ ਤੁਹਾਡੇ ਸਾਹਮਣੇ ਓਪਨ ਹੋ ਜਾਏਗੀ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਦੇਖੋ ਤੁਹਾਡੇ ਸਾਹਮਣੇ ਜੋ ਫੋਰਮ ਹੈ ਉਹ ਓਪਨ ਹੋ ਚੁੱਕਿਆ ਹੈ। ਇਸਦੇ 4 ਪੇਜ ਦਾ ਫੋਰਮ ਹੋਏਗਾ ਇਹ ਤੁਸੀਂ ਸਾਰਾ ਇਸ ਤੋਂ ਇੱਥੋਂ ਡਾਊਨਲੋਡ ਦੀ ਆਪਸ਼ਨ ਮਿਲੇਗੀ ਉੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਜਿੱਥੇ ਵੀ ਤੁਸੀਂ ਅਗਰ ਆਪਣੇ ਬਰਾਊਜ਼ਰ ਦੇ ਅੰਦਰ ਜਿੱਥੇ ਵੀ ਤੁਸੀਂ ਰੱਖਣਾ ਚਾਹੋ ਇਸ ਨੂੰ ਉੱਥੇ ਇਹ ਫਾਈਲ ਨੂੰ ਰੱਖ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਇਸ ਦੇ ਅੰਦਰ ਕੀ ਕੁਝ ਹੋਏਗਾ ਇਹ ਮੈਂ ਇਸ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਭਰਨਾ ਸਿਖਾ ਦਿੰਦਾ ਹਾਂ। ਇਹਦੇ ਅੰਦਰ ਦੋਸਤੋ ਸਭ ਤੋਂ ਪਹਿਲਾਂ ਕੀ ਆਉਂਦਾ ਹੈ ਡਿਟੇਲ ਆਫ ਪਰਸਨਲ ਐਪਲੀਕੇਸ਼ਨ ਫੋਰਮ ਜੋ ਅਰਜ਼ੀ ਭਰਨ ਵਾਲਿਆਂ ਦੀ ਵਿਅਕਤੀਗਤ ਵੇਰਵਾ ਤੋਂ ਜੋ ਵੀ ਅਰਜ਼ੀ ਭਰੇਗਾ ਮਤਲਬ ਕਿ ਅਗਰ 18 ਸਾਲ ਤੋਂ ਉਮਰ ਤੁਹਾਡੀ ਉੱਪਰ ਹੈਗੀ ਹੈ ਤੁਸੀਂ 18 ਸਾਲ ਤੋਂ ਅਪ ਹੈਗੇ ਹੋ ਤਾਂ ਤੁਸੀਂ ਖੁਦ ਇਹ ਅਪਲਾਈ ਕਰ ਸਕਦੇ ਹੋ ਅਦਰਵਾਈਜ਼ ਤੁਹਾਡੇ ਪਿਤਾ ਜੀ ਦਾ ਇਹ ਫੋਰਮ ਅਪਲਾਈ ਹੋਏਗਾ। ਤਾਂ ਦੋਸਤੋ ਉਸਦੇ ਅੰਦਰ ਤੁਸੀਂ ਕੀ ਕਰਨਾ ਹੈ ਪਹਿਲਾਂ ਤਾਂ ਆਪਣਾ ਨਾਮ ਫਿਲ ਕਰ ਦੇਣਾ ਹੈ ਦੂਸਰਾ ਆਪਣਾ ਫੁੱਲ ਐਡਰੈਸ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਜੋ ਵੀ ਲਾਭਪਾਤਰੀ ਨਾਲ ਅਗਰ ਤੁਸੀਂ ਫਾਦਰ ਭਰ ਰਹੇ ਨੇ ਤਾਂ ਜੋ ਕਿ ਬੱਚੇ ਦਾ ਭਰ ਰਿਹਾ ਅਤੇ ਇੱਥੇ ਪਿਤਾ ਦਾ ਜੋ ਵੀ ਤੁਹਾਡਾ ਰਿਲੇਸ਼ਨ ਹੈਗਾ ਉਸ ਪਰਸਨ ਨਾਲ ਅਗਰ ਤੁਸੀਂ ਉਸਦੇ ਪਿਤਾ ਹੈਗੇ ਹੋ ਤਾਂ ਪਿਤਾ ਅਗਰ ਬ੍ਰਦਰ ਹੈਗੇ ਹੋ ਤਾਂ ਬ੍ਰਦਰ ਉਸਦਾ ਭਰ ਸਕਦਾ ਜਾਂ ਕਿ ਅਗਰ ਕੋਈ ਸਪੋਰਟ ਹੁੰਦਾ ਕਿ ਫਾਦਰ ਮਦਰ ਨਹੀਂ ਨੇ ਤਾਂ ਉਹਨਾਂ ਦੇ ਦਾਦਾ ਜੀ ਜਾਂ ਕੋਈ ਵੀ ਉਹਨਾਂ ਦਾ ਫੋਰਮ ਜੋ ਫਿਲ ਕਰ ਰਹੇ ਨੇ ਉਹ ਭਰ ਸਕਦੇ ਨੇ। ਬੈਨੀਫਿਸ਼ਰੀ ਦੇ ਨਾਲ ਜਿਸ ਪਰਸਨ ਦੇ ਦੁਆਰਾ ਇਹ ਭਰਿਆ ਜਾ ਰਿਹਾ ਹੈ ਉਸ ਪਰਸਨ ਦਾ ਉਸ ਬੱਚੇ ਦਾ ਨਾਮ ਆਏਗਾ ਜਾਂ ਤੁਸੀਂ 18 ਸਾਲ ਦੇ ਅਪ ਹੈਗੇ ਹੋ ਤਾਂ ਤੁਸੀਂ ਆਪਦਾ ਨਾਮ ਫਿਲ ਕਰ ਸਕਦੇ ਹੋ ਇਸ ਦੇ ਅੰਦਰ। ਉਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਮਦਰ ਫਾਦਰ ਔਰ ਡੇਟ ਆਫ ਬਰਥ ਜੈਂਡਰ ਜੋ ਮੇਲ ਆ ਮੇਲ ਫੀਮੇਲ ਆ ਫੀਮੇਲ ਔਰ ਜਨਮ ਪਲੇਸ ਆਫ ਡੇਟ ਆਫ ਬਰਥ ਮਤਲਬ ਜਨਮ ਸਥਾਨ ਜਿੱਥੇ ਤੁਹਾਡਾ ਜਨਮ ਹੋਇਆ ਸੀ ਉਹ ਸਥਾਨ ਤੁਸੀਂ ਤੇ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਅਗਰ ਤੁਸੀਂ ਮੈਰਿਡ ਹੈਗੇ ਤਾਂ ਮੈਰਿਡ 'ਤੇ ਕਲਿੱਕ ਕਰੋਗੇ ਅਗਰ ਅਨਮੈਰਿਡ ਹੈਗੇ ਤਾਂ ਅਨਮੈਰਿਡ ਦੇ ਅਦਰਵਾਈਜ਼ ਤੁਸੀਂ ਔਰ ਵੀ ਆਪਸ਼ਨਾਂ ਨੇ ਅਦਰ ਆਪਸ਼ਨਾਂ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੋਸਤੋ
ਆਪਣਾ ਕੰਟੈਕਟ ਨੰਬਰ ਇੱਥੇ ਫਿਲ ਕਰ ਦੇਣਾ ਹੈ। ਅਗਰ ਤੁਹਾਡੀ ਜੀਮੇਲ ਆਈ ਡੀ ਬਣੀ ਹੋਈ ਹੈ ਤਾਂ ਤੁਸੀਂ ਇਸਦੇ ਅੰਦਰ ਫਿਲ ਕਰ ਦੇਣੀ, ਅਦਰਵਾਈਜ਼ ਇਹ ਕੰਪਲਸਰੀ ਨਹੀਂ ਹੈ। ਜਿਨ੍ਹਾਂ ਦੇ ਉੱਪਰ ਇਹ ਸਟਾਰ ਬਣਨੇ ਲੱਗੇ ਹੋਣਗੇ ਉਹ ਕੋਲਮ ਭਰਨੇ ਤੁਹਾਨੂੰ ਜ਼ਰੂਰੀ ਨੇ। ਇਸ ਤੋਂ ਬਾਅਦ ਦੋਸਤੋ ਤੁਸੀਂ ਕਿਹੜੇ ਖੇਤਰ 'ਚ ਆਉਂਦੇ ਹੋ, ਰੂਰਲ ਜਾਂ ਅਰਬਨ। ਰੂਰਲ ਦਾ ਅਰਥ ਹੁੰਦਾ ਹੈ ਤੁਸੀਂ ਕਿ ਪੇਂਡੂ ਖੇਤਰ 'ਚ ਆਉਂਦੇ ਹੋ, ਔਰ ਅਰਬਨ ਦਾ ਅਰਥ ਹੁੰਦਾ ਹੈ ਤੁਸੀਂ ਸ਼ਹਿਰੀ ਖੇਤਰ 'ਚ ਆਉਂਦੇ ਹੋ। ਤਾਂ ਉਸ ਤੋਂ ਬਾਅਦ ਦੋਸਤੋ ਤੁਸੀਂ ਪਰਮਾਨੈਂਟ ਆਪਣਾ ਐਡਰੈਸ ਹੈ ਜੋ ਉਹ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਜੋ ਆਪਣਾ ਪਰਮਾਨੈਂਟ ਐਡਰੈਸ ਫਿਲ ਕਰ ਦਿੰਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣਾ ਪਰਮਾਨੈਂਟ ਐਡਰੈਸ ਫਿਲ ਕਰ ਦੇਣਾ ਹੈ। ਜਿਵੇਂ ਤੁਸੀਂ ਆਪਣਾ ਪਰਮਾਨੈਂਟ ਐਡਰੈਸ ਫਿਲ ਦੇ ਪਰਮਾਨੈਂਟ ਐਡਰੈਸ ਦੇ ਅੰਦਰ ਤੁਸੀਂ ਉਸ ਤੋਂ ਜਿਵੇਂ ਕਿ ਤੁਸੀਂ ਵਿਲੇਜ ਆਪਣਾ ਵਿਲੇਜ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਪਿੰਨ ਕੋਡ ਆਪਣਾ ਭਰਨਾ ਹੈ, ਤਹਿਸੀਲ ਭਰਨੀ ਹੈ ਔਰ ਡਿਸਟ੍ਰਿਕਟ ਭਰਨੀ ਹੈ ਔਰ ਸਟੇਟ ਭਰਨੀ ਹੈ। ਦੋਸਤੋ ਸਭ ਡਿਸਟ੍ਰਿਕਟ ਨੂੰ ਹੀ ਤਹਿਸੀਲ ਵੀ ਕਿਹਾ ਜਾਂਦਾ ਹੈ, ਸਭ ਤਹਿਸੀਲ ਹੈਗੀ ਹੈ ਅਗਰ ਤੁਸੀਂ, ਤਾਂ ਵੀ ਉਹ ਵੀ ਤੁਸੀਂ ਫੀਲ ਕਰ ਸਕਦੇ ਹੋ, ਜੋ ਵੀ ਤੁਹਾਡੇ ਨੀਅਰ ਹੈ ਉਹ ਤੁਸੀਂ ਭਰ ਸਕਦੇ ਹੋ। ਅਗਰ ਤੁਸੀਂ ਅਰਬਨ ਖੇਤਰ ਦੇ ਵਿੱਚ ਬਿਲੋਂਗ ਕਰਦੇ ਹੋ ਤਾਂ ਤੁਸੀਂ ਆਪਣਾ ਉਸਦਾ ਨਾਮ ਭਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਤੁਸੀਂ ਪਿੰਡ ਦਾ ਨਾਮ ਹੈ ਤਾਂ ਤੁਸੀਂ ਪਿੰਡ ਦਾ ਨਾਮ ਆਪਣਾ ਇਸਦੇ ਅੰਦਰ ਫੀਲ ਕਰ ਦੇਣਾ ਹੈ। ਇਸਦੇ ਉੱਪਰ ਤੁਸੀਂ ਕਲਿੱਕ ਕਰ ਦੋਗੇ ਤਾਂ ਇਹ ਐਡਰੈਸ ਤੁਹਾਡਾ ਇੱਕੋ ਉਹੀ ਐਡਰੈਸ ਫੀਲ ਹੋ ਜਾਏਗਾ। ਅਦਰਵਾਈਜ਼ ਤੁਸੀਂ ਆਪਣਾ ਜੋ ਤੁਹਾਡਾ ਅਗਰ ਅਦਰਵਾਈਜ਼ ਕੋਈ ਹੋਰ ਐਡਰੈਸ ਹੈ ਉਹ ਵੀ ਤੁਸੀਂ ਇਸਦੇ ਅੰਦਰ ਫੀਲ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਤੁਹਾਡਾ ਪਾਰਟ 2 ਦੇ ਅੰਦਰ ਆਪਾਂ ਆ ਜਾਂਦੇ ਹਾਂ। ਪਾਰਟ 2 ਦੇ ਅੰਦਰ ਆ ਜਾਂਦਾ ਸਰਵਿਸ ਡਿਟੇਲ। ਇਸਦੇ ਅੰਦਰ ਦੋਸਤੋ ਤੁਸੀਂ ਕੀ ਚੀਜ਼ ਲਿਖਣੀ ਹੈ, ਪਹਿਲਾਂ ਤਾਂ ਤੁਸੀਂ ਲਿਖਣਾ ਹੈ ਡਿਲੀਵਰੀ ਮਾਡਲ। ਅਗਰ ਤੁਸੀਂ ਸੇਵਾ ਕੇਂਦਰ ਤੋਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੇਵਾ ਕੇਂਦਰ 'ਤੇ ਕਲਿੱਕ ਕਰ ਸਕਦੇ ਹੋ। ਬਾਏ ਪੋਸਟ ਪ੍ਰਾਪਤ ਕਰਨਾ ਚਾਹੁੰਦੇ ਹੋ ਕਿ ਡਾਕ ਰਾਹੀਂ ਤੁਹਾਡੇ ਘਰ ਜਾਤੀ ਸਰਟੀਫਿਕੇਟ ਜਾਂ ਜਾਤੀ ਪ੍ਰਮਾਣ ਪੱਤਰ ਤੁਹਾਡਾ ਬਣ ਕੇ ਆਵੇ ਤਾਂ ਤੁਸੀਂ ਬਾਏ ਪੋਸਟ 'ਤੇ ਕਲਿੱਕ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਤੁਸੀਂ ਕੀ ਕਰਨਾ, ਆਪਣੀ ਜਾਤ ਜਿਸ ਜਾਤ ਨਾਲ ਤੁਸੀਂ ਸੰਬੰਧ ਰੱਖਦੇ ਹੋ ਉਸ ਜਾਤ ਨੂੰ ਤੁਸੀਂ ਇਸ ਦੇ ਅੰਦਰ ਫੀਲ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਕੈਟਾਗਰੀ ਸ਼੍ਰੇਣੀ, ਕੈਟਾਗਰੀ ਜਿਸ ਕੈਟਾਗਰੀ ਦੇ ਵਿੱਚ ਤੁਸੀਂ ਆਉਂਦੇ ਹੋ, OBC ਜਾਂ BC ਕੈਟਾਗਰੀ। ਦੋਸਤੋ BC ਦਾ ਅਰਥ ਹੁੰਦਾ ਹੈ ਉਧਰ ਬੈਕਵਰਡ ਕਲਾਸ, ਔਰ ਜੋ BC ਕੈਟਾਗਰੀ ਹੁੰਦੇ ਆ ਬੈਕਵਰਡ ਕਲਾਸ ਦੇ ਅੰਦਰ ਆਉਂਦੇ ਨੇ। ਉਹ ਤੁਸੀਂ ਲਿਸਟ ਦੇ ਅੰਦਰ ਜੋ ਵੀ ਕੈਟਾਗਰੀ ਲਿਸਟ ਹੁੰਦੀ ਹੈ ਉਸਨੂੰ ਤੁਸੀਂ ਨੈੱਟ ਤੋਂ ਡਾਊਨਲੋਡ ਕਰਕੇ, ਅਗਰ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਤੋਂ ਵਟਸਐਪ ਨੰਬਰ ਤੋਂ ਸਾਨੂੰ ਉਹ ਲਿਸਟ ਸਾਡੇ ਤੋਂ ਪ੍ਰਾਪਤ ਕਰ ਸਕਦੇ ਹੋ। ਰਿਲੇਸ਼ਨ ਸਰ ਦੋਸਤੋ ਧਰਮ ਦੇ ਅੰਦਰ ਤੁਸੀਂ ਕਿਹੜੇ ਧਰਮ ਨਾਲ ਬਿਲੋਂਗ ਕਰਦੇ ਹੋ, ਅਗਰ ਤੁਸੀਂ ਜਿਸ ਵੀ ਧਰਮ ਨਾਲ ਬਿਲੋਂਗ ਕਰਦੇ ਹੋ ਉਹ ਧਰਮ ਇਸਦੇ ਅੰਦਰ ਤੁਸੀਂ ਫੀਲ ਕਰ ਦਿੰਦੇ ਹੋ, ਹਿੰਦੂ, ਮੁਸਲਿਮ, ਸਿੱਖ, ਅਦਰ ਜਾਂ ਕੋਈ ਵੀ ਕ੍ਰਿਸ਼ਚਨ ਹੋ ਜੋ, ਉਹ ਤੁਸੀਂ ਇਸਦੇ ਅੰਦਰ ਭਰ ਸਕਦੇ ਹੋ। ਇਸ਼ੂ ਡੇਟ ਦਾ ਵੀ ਦੋਸਤੋ ਇਹ ਦੋ ਕੋਲਮ ਨੇ, ਇਹ ਤੁਸੀਂ ਫਿਲ ਨਹੀਂ ਕਰਨੇ ਨੇ, ਇਹ ਜ਼ਰੂਰੀ ਨਹੀਂ ਨੇ, ਇਹ ਸੇਵਾ ਕੇਂਦਰ ਵਾਲੇ ਹੀ ਫਿਲ ਕਰਨਗੇ। ਉਹ ਤੁਸੀਂ ਆਪਦਾ ਖੁਦ ਇੱਥੇ ਜਾ ਤੁਸੀਂ ਸੈਲਫ ਭਰ ਰਹੇ ਹੋ, ਸੈਲਫ ਜਾਂ ਕੋਈ ਤੁਹਾਡਾ ਫਾਦਰ ਭਰ ਰਹੇ ਨੇ ਤਾਂ ਉਹਨਾਂ ਦਾ ਤੁਸੀਂ ਇੱਥੇ ਜ਼ਰੀਆ ਦੇ ਦੇਣਾ, ਔਰ ਕੈਂਡੀਡੇਟ ਜਿਸ ਕੈਂਡੀਡੇਟ ਦਾ ਤੁਸੀਂ ਭਰ ਰਹੇ ਹੋ ਉਹਨਾਂ ਦਾ ਆਧਾਰ ਕਾਰਡ ਦੇ ਦੇਣਾ। ਅਗਰ ਤੁਹਾਡੇ ਕੋਲ ਰਸੀਦ ਹੈ ਤਾਂ ਤੁਸੀਂ ਇਹਦਾ ਅਨਰੋਲਮੈਂਟ ਨੰਬਰ ਵੀ ਭਰ ਸਕਦੇ ਹੋ। ਵੋਟਰ ਕਾਰਡ ਦੀ ID ਹੈ ਜੋ ਤੁਹਾਡੀ, ਉਸਦੀ ਵੋਟਰ ID ਦਾ ਨੰਬਰ ਇੱਥੇ ਫਿਲ ਕਰਨਾ ਹੈ। ਅੱਗੇ ਅਦਰਵਾਈਜ਼ ਐਪਲੀਕੇਸ਼ਨ ਪ੍ਰੋਸੈਸ ਦਾ ਡਿਟੇਲ ਤੁਸੀਂ ਇੱਥੇ ਤੁਸੀਂ ਆਪ ਨਹੀਂ ਭਰਨੀ ਹੈ, ਇਹ ਡਿਟੇਲ ਇਹ ਸੇਵਾ ਕੇਂਦਰ ਵਾਲੇ ਹੀ ਖੁਦ ਭਰਨਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਦੋਸਤੋ, ਇਹ ਕੋਲਮ ਦੋਨੇ ਹੀ ਸਾਰੇ ਕੋਲਮ ਤੁਸੀਂ ਛੱਡ ਦੇਣੇ ਨੇ। ਉਸ ਤੋਂ ਬਾਅਦ ਤੁਹਾਨੂੰ ਜੋ ਕਿ ਜ਼ਰੂਰੀ ਚਾਹੀਦੇ ਨੇ ਬਸ ਇੰਨੀ ਹੀ ਤੁਸੀਂ ਅਰਜੀ ਭਰਨੀ ਹੈ। ਅੱਗੇ ਜਾ ਕੇ ਤੁਸੀਂ ਇੱਕ ਦਿਨ ਦਾ ਤੁਸੀਂ ਆਪਦਾ ਵੇਰਵਾ ਭਰ ਸਕਦੇ ਹੋ ਕਿ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ, ਅਦਰਵਾਈਜ਼ ਇਹ ਇੰਨੇ ਜ਼ਰੂਰੀ ਨਹੀਂ ਨੇ ਤੁਹਾਡੇ ਸਾਰਿਆਂ ਲਈ, ਤੁਸੀਂ ਭਰਨੇ ਜ਼ਰੂਰੀ ਨਹੀਂ ਨੇ। ਇਸ ਦੇ ਅੰਦਰ ਜੋ ਕਿ ਤੁਹਾਨੂੰ ਪਰੂਫ ਚਾਹੀਦੇ ਨੇ ਉਸਦੇ ਅੰਦਰ ਜੋ ਮੋਨੇਟਰੀ ਨੇ ਜਾਂ ਆਪਸ਼ਨਲੀ ਨੇ, ਤਾਂ ਦੋਸਤੋ ਰੈਜੀਡੈਂਸ ਪਰੂਫ ਤੁਹਾਨੂੰ ਇਸਦੇ ਅੰਦਰ ਇੱਕ ਕਾਪੀ ਲੱਗੇਗੀ, ਕੋਈ ਵੀ ਤੁਸੀਂ ਰੈਜੀਡੈਂਸ ਪਰੂਫ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਉਹ ਰੈਜੀਡੈਂਸ ਪਰੂਫ ਹੁੰਦੇ ਨੇ ਇੱਕ ਵੋਟਰ ਕਾਰਡ, ਇੱਕ ਰਾਸ਼ਨ ਕਾਰਡ, ਬੈਂਕ ਅਕਾਊਂਟ ਜਾਂ ਪਾਸਪੋਰਟ। ਇਹਨਾਂ ਡਾਕੂਮੈਂਟ ਦੇ ਅੰਦਰ ਤੁਸੀਂ ਕੋਈ ਵੀ ਆਪਣਾ ਰੈਜੀਡੈਂਸ ਪਰੂਫ ਵਜੋਂ ਲਾ ਸਕਦੇ ਹੋ। ਜਾਂ ਤੁਹਾਡੇ ਕੋਲ ਰੈਜੀਡੈਂਸ ਸਰਟੀਫਿਕੇਟ ਹੈ ਤਾਂ ਉਹ ਸਭ ਤੋਂ ਬੈਟਰ ਹੋਏਗਾ। ਏਜ ਪਰੂਫ ਦੋਸਤੋ ਤੁਸੀਂ ਕਿਸੇ ਵੀ ਏਜ ਪਰੂਫ ਲਾ ਸਕਦੇ ਹੋ, ਅਗਰ ਤੁਸੀਂ 10th ਪਾਸ ਹੈਗੇ ਹੋ ਤਾਂ 10ਵੀਂ ਦੀ ਮਾਰਕਸ਼ੀਟ ਲਾ ਸਕਦੇ ਹੋ, ਅਦਰਵਾਈਜ਼ ਤੁਸੀਂ ਆਪਣਾ ਆਧਾਰ ਕਾਰਡ ਵੀ ਇਸਦੇ ਅੰਦਰ ਲਾ ਸਕਦੇ ਹੋ। ਪਰੂਫ ਆਫ ID ਪਰੂਫ ਦੇ ਅੰਦਰ ਤੁਸੀਂ ਆਪਣਾ ਆਧਾਰ ਕਾਰਡ ਹੀ ਡਾਕੂਮੈਂਟ ਦੇ ਪਰੂਫ ਵਜੋਂ ਦੇ ਦੇਣਾ ਹੈ। ਕਾਪੀ ਆਫ ਸੈਲਫ ਡਿਫਿਕਰੇਸ਼ਨ ਦੀ, ਇਹ ਤੁਹਾਡੇ ਸਵੈ ਘੋਸ਼ਣਾ ਪੱਤਰ ਹੋਏਗਾ, ਉਸਦੇ ਫਾਰਮ ਦੀ ਤੁਸੀਂ ਇੱਕ ਕਾਪੀ ਇਸਦੇ ਅੰਦਰ ਅਟੈਚ ਕਰ ਦੇਣੀ ਹੈ ਇਸਦੇ ਅੰਦਰ ਦੋਸਤੋ। ਉਸ ਤੋਂ ਬਾਅਦ ਦੋਸਤੋ ਬਿਨਾਂ ਕਾਰ ਦੇ ਸਾਈਨ ਹੋਣਗੇ ਇੱਥੇ, ਔਰ ਸਰਪੰਚ ਦੇ ਇੱਥੇ ਫੋਟੋ ਲੱਗ ਕੇ ਤੁਹਾਡੀ ਸਰਪੰਚ ਦੇ ਸਾਈਨ ਵੀ ਉਸਦੇ ਉੱਪਰ ਹੋਣਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਕੀ ਕਰਨਾ ਹੈ, ਉਸ ਤੋਂ ਬਾਅਦ ਦੋਸਤੋ ਸਵੈ ਘੋਸ਼ਣਾ ਪੱਤਰ ਤੁਹਾਡੇ ਸਾਹਮਣੇ ਆ ਜਾਂਦਾ ਹੈ। ਇਹ ਸਵੈ ਘੋਸ਼ਣਾ ਪੱਤਰ ਅਪਲਾਈ ਕਰਨਾ ਜਾਂ ਭਰਨਾ ਜ਼ਰੂਰੀ ਹੈ, ਜਿਵੇਂ ਕਿ ਮੈਂ ਭਰੂੰਗਾ ਮੇਰਾ, ਮੈਂ ਪੁੱਤਰ ਜਾਂ ਪੁੱਤਰੀ, ਸ਼੍ਰੀ ਆਪਦੇ ਪਿਤਾ ਜੀ ਦੇ ਨਾਮ, ਵਾਸੀ ਜਿਸ ਵੀ ਪਿੰਡ ਨਾਲ ਬਿਲੋਂਗ ਕਰਦੇ ਹੋ ਤੁਸੀਂ, ਤਹਿਸੀਲ ਔਰ ਜ਼ਿਲ੍ਹਾ। ਮੈਂ ਡੈਸ਼ ਜਾਤੀ ਨਾਲ ਸੰਬੰਧ ਰੱਖਦਾ ਹਾਂ ਜਾਂ ਰੱਖਦੀ ਹਾਂ, ਤਾਂ ਤੁਸੀਂ ਆਪਦਾ ਜਿਸ ਵੀ ਜਾਤੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਉਹ ਜਾਤੀ ਤੁਸੀਂ ਇਸ ਦੇ ਅੰਦਰ ਫੀਲ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਆਪਾਂ ਥੱਲੇ ਚੱਲਾਂਗੇ, ਤਾਂ ਥੱਲੇ ਇਸ ਦੇ ਅੰਦਰ ਜਿੰਨੀ ਤੁਹਾਡੀ ਸਾਲ ਦੀ ਇਨਕਮ ਹੈਗੀ ਹੈ,
सालाना इनकम हैगी है वो तुसी इनकम इस दे अंदर फील कर देनी है, जिनी भी हैगी है थोड़ी या यार 60,000 एक लाख जिनी भी जो हैगी है तुसी इत्थे आपदे बीने कार दे साइन तुसी कर देने है, डेट तुसी आदि भर सकते हो। तो दोस्तों ये सीगा फॉर्म थोड़ा, इस दे अंदर एक फोटो इत्थे लगेगी, एक फोटो थोड़ी इस फॉर्म के उपर लगेगी और एक स्वे घोषणा पत्र ते लगेगी। तो तीन फोटो इस दे अंदर तीन तो चार फोटो थोड़ियां यूज होणगियां। अदरवाइज तुसी 18 साल तो घट हैगे हो तो थोड़ू इस दे अंदर एक स्वे घोषणा पत्र और लगेगा, उस दे अंदर भी थोड़ी एप्लीकेशन की फोटो लगेगी, तो उस दे अंदर तुसी अपनी फोटो ला सकते हो। उस तो बाद दोस्तों आप गल कर लेने हैं दोस्तों, ये फॉर्म तुसी इस दे नाल जो डॉक्यूमेंट अटैच करने ने वो मैं थोनों दस चुके हाँ कि जो कि थोड़ा एक डॉक्यूमेंट जो कि रेजिडेंस प्रूफ वेरीफिकेशन कॉपी जो भी तुसी इस दे अंदर वोटर कार्ड एक जरूरी नहीं है ऑप्शनल ने, लेकिन थोड़ा जो एज प्रूफ है या आई डी प्रूफ है जो कि क्रिएशन फॉर्म ने यह सारे अटैच करके सरपंच के सैन करवाने ने, पटवारी के सैन करवाने ने और सेवक के अंदर जो तुसी जमा करवा आनी है दोस्तों, उत्तों थोनों स्लिप मिलेगी। उस तो बाद स्लिप मिलेगी, स्लिप के अंदर तुसी जो कि थोड़ा एप्लीकेशन नंबर लिखा होएगा वो मैं थोड़ा अगली वीडियो के नीचे साड़ी वीडियो जो बनाई हुई है उसका लिंक दे दूंगा। उस तो तुसी स्टेटस किवें ऑनलाइन चैक कर सकते हो, तुसी स्टेटस चैक कर लेना जो भी थोड़ी अप्रूवल हो जाएगी, तुसी सेवा केंद्र जाके या तुसी अगर पोस्ट के डाक बाय पोस्ट के ऊपर क्लिक करोगे तो थोड़े डाक राही थोड़े घर बन के आ जाएगी। इसका प्रोसैस होंगे दोस्तों 10 या 15 दिन के अंदर अंदर यह बन के थोड़े घर। दोस्तों अगर थोड़ी साड़ी वीडियो चंगी लगी हो तो अपने दोस्तों नाल जरूर शेयर करो और मेरा यूट्यूब चैनल जरूर सबसक्राइब करो। मैं यहोजी जरूरी नोटिफिकेशन जो गवर्नमेंट स्कीम आदि रहा ने उन्होंने बारे थोड़ा सारे लिए जरूरी नोटिफिकेशन लेंदा रहना हाँ। तो दोस्तों फिर मिलते हैं अगली वीडियो के लिए, तत्कालिका सत श्री अकाल, जय हिंद।